हाँ जी दोस्तों, की हाल ने। अपने को आई सी अज रिटिस ते च आवाज़ आ रही है इंजन चों। आवाज़ कर दे बंद। धुआं मारदी है ते एक अपना आवाज़ करदी आ ते थोड़ी बारी ਇਹਦੀ हाँ जी, हर वार इंजैक्टर ਜਾਂ ਵਾਇਰਿੰਗ ਦੀ ਪ੍ਰੋਬਲਮ ਨਹੀਂ ਹੁੰਦੀ। ਕਈ ਵਾਰ ਇਹ ਸਾਊਂਡ ਇੰਜਣ ਦਾ ਵੀ ਹੁੰਦਾ। ਇਹ 'ਚ ਇੰਜੈਕਟਰ ਤੇ ਵਾਇਰਿੰਗ ਓਕੇ ਆ, ਇਹ 'ਚ ਕੋਈ ਉਹ ਨਹੀਂ। ਜਿਹੜਾ ਸਾਊਂਡ ਤੋਂ ਪਤਾ ਲੱਗ ਜਾਂਦਾ ਵੀ ਇੰਜੈਕਟਰ ਖਰਾਬ ਨੇ ਜਾਂ ਇੰਜਨ 'ਚ ਪ੍ਰੋਬਲਮ ਆ। ਇਹਦੇ ਇੰਜਨ 'ਚ ਪ੍ਰੋਬਲਮ ਆਈ ਤੇ ਇਹਦਾ ਪਿਸਟਨ ਵਗੈਰਾ ਕੇਮ ਵਗੈਰਾ 'ਚ ਕੋਈ ਦਿੱਕਤ ਆ ਗਈ ਤੇ ਜਿਹਦੇ ਕਰਕੇ ਇਹ ਪ੍ਰੋਬਲਮ ਦੇ ਰਹੀ ਹੈ ਸਿਲੰਡਰ 'ਚ। ਹੁਣ ਸਭ ਤੋਂ ਪਹਿਲਾਂ ਇਹਦੇ ਇੰਜੈਕਟਰ ਖੋਲ੍ਹੇ ਜਾਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿਸ ਚੀਜ਼ 'ਚ ਦਿੱਕਤ ਆ। ਇੰਜੈਕਟਰ ਕਈ ਵਾਰ ਤਾਂ ਜਲਦੀ ਖੁੱਲ੍ਹ ਜਾਂਦੇ ਨੇ, ਕਈ ਵਾਰ ਪੁੱਲਰ ਵਗੈਰਾ ਨਾਲ ਖੋਲ੍ਹਣੇ ਪੈਂਦੇ ਨੇ। ਉਹ ਚੈੱਕ ਕਰਾਂਗੇ ਵੀ ਜੇ ਤਾਂ ਆਸਾਨੀ ਨਾਲ ਖੁੱਲ੍ਹ ਗਏ ਠੀਕ ਆ, ਨਹੀਂ ਫਿਰ ਪੁੱਲਰ ਵੀ ਲਾਉਣਾ ਪੈਂਦਾ। ਬਸ ਕਿਉਂਕਿ ਕੋਈ ਕਚਰਾ ਵਿੱਚ ਨਾ ਜਾਵੇ, ਜਿਹਦੇ ਵਿੱਚ ਆ ਜਾਂਦੇ ਨੇ। ਆਰੇ ਕਾਫੀ ਕੁਛ ਡਿੱਗਿਆ ਹੋਇਆ ਹੁੰਦਾ, ਤਾਂ ਕਰਕੇ ਰੇਤਾ ਵਗੈਰਾ ਨਾ ਵਿੱਚ ਜਾਵੇ। ਬਲੋਰ ਨਾਲ ਸਾਫ਼ ਕੀਤੀ ਹੈ। ਇੰਜੈਕਟਰਾਂ ਦੇ ਪਾਈਪ ਖੁੱਲ੍ਹ ਗਏ, ਇੰਜੈਕਟਰਾਂ ਦੇ ਵਾਪਸੀ ਗ੍ਰਿਪ ਵਗੈਰਾ। ਤੇ ਬੈਟਰੀ ਦੀ ਤਾਰ ਆਪਾਂ ਸਭ ਤੋਂ ਪਹਿਲਾਂ ਹੀ ਉਤਾਰਤੀ ਸੀ। ਲਓ ਜੀ, ਬਾਕੀ ਸਮਾਨ ਖੁੱਲ੍ਹ ਗਿਆ। ਹੁਣ ਆਈ ਹੈ ਇੰਜੈਕਟਰਾਂ ਦੀ ਵਾਰੀ ਤੇ ਇੰਜੈਕਟਰ ਦੇਖਦੇ ਹਾਂ। ਜਲਦੀ ਤਾਂ ਖੁੱਲ੍ਹਦੇ ਨਹੀਂ ਹੁੰਦੇ, ਕਾਫੀ ਜੱਦੋ ਜਹਿਦ ਕਰਨੀ ਪੈਂਦੀ ਹੈ, ਨਹੀਂ ਫਿਰ ਪੁੱਲਰ ਨਾਲ ਖੋਲਾਂਗੇ। ਇੱਕ ਵਾਰੀ ਚੈੱਕ ਕਰ ਲੈਂਦੇ ਹਾਂ, ਅਗਰ ਅਸੀਂ ਖੁੱਲ੍ਹਦੇ ਹੋਏ ਠੀਕ ਆ, ਨਹੀਂ ਫਿਰ ਉੱਪਰੋਂ ਸੈਂਸਰ ਖੋਲ੍ਹ ਕੇ ਪੁੱਲਰ ਲਾ ਕੇ, ਜ਼ਿਆਦਾ ਟਾਈਟ ਹੋਏ ਤਾਂ ਪੁੱਲਰ ਨਾਲ ਖੋਲਾਂਗੇ। ਦੋ ਤਾਂ ਬੜੀ ਆਰਾਮ ਨਾਲ ਨਿਕਲ ਗਈ ਜੀ। ਤੀਜਾ ਇੰਜੈਕਟਰ ਵੀ ਹਿੱਲਦਾ, ਪਰ ਆਹ ਨਹੀਂ ਹਿੱਲ ਰਿਹਾ। ਦੋ ਇਕੱਠੇ ਨਿਕਲਦੇ ਹੁੰਦੇ ਨੇ, ਵਿਚਕਾਰ ਉਹ ਆ। ਜਿਸ ਤਰ੍ਹਾਂ ਕੱਢੇ ਨੇ ਦੋ ਇਕੱਠੇ, ਇਸ ਤਰ੍ਹਾਂ ਹੀ ਨਿਕਲਣਗੇ ਇਹ। ਹਾਂਜੀ, ਇਹ 'ਚ ਜਿਹੜਾ 3 ਨੰਬਰ ਇੰਜੈਕਟਰ ਕੰਮ ਨਹੀਂ ਕਰ ਰਿਹਾ ਸੀ, ਉਹਦੇ ਸੀ ਪਿਸਟਨ 'ਚ ਦਿੱਕਤ ਤੇ ਕੱਢਿਆ ਹੋਇਆ। ਤੇ ਕਈ ਵਾਰ ਐਂ ਹੁੰਦਾ ਵੀ ਹਰ ਵਾਰ ਇਹ ਇੰਜੈਕਟਰ ਜਾਂ ਵਾਇਰਿੰਗ ਦਾ ਫਾਲਟ ਨਹੀਂ ਹੁੰਦਾ, ਅੱਗੇ ਪਿਸਟਨ ਦਾ ਹੀ ਫਾਲਟ ਹੋ ਸਕਦਾ। ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਪ੍ਰੋਬਲਮ ਆਈ ਆ। ਆਹ ਪਿਆ ਜੀ ਆਪਣਾ ਪਿਸਟਨ, ਤੇ ਆਹ ਚੀਜ਼ ਘਸ ਗਈ ਇਹਦੀ, ਆਹ ਜਗ੍ਹਾ ਤੇ ਹੁੰਦੀ, ਜਿਹਦੇ ਕਰਕੇ ਪਲੇ ਦਿਖਾ ਕੇ ਤੇ ਆਵਾਜ਼ ਕਰ ਰਿਹਾ ਸੀ।
ਦੋਏ ਪਾਸਿਓਂ ਘਸ ਗਿਆ ਇਹਦਾ। ਤੇ ਇਹ ਚੈੱਕ ਕਰਦੇ ਹਾਂ ਵੀ ਘਸੇ ਕਿਉਂ ਨੇ, ਜਾਂ ਇਹਨੂੰ ਤੇਲ ਨਹੀਂ ਮਿਲਿਆ, ਵੀ ਤੇਲ ਕਿਸੇ ਵਜ੍ਹਾ ਕਰਕੇ ਬੰਦ ਹੋਇਆ, ਸੁੱਕੀਆਂ ਚੱਲ ਗਈਆਂ ਇਹ। ਜ਼ਿਆਦਾ ਕਾਰਨ ਉਹੀ ਹੁੰਦਾ ਸੁੱਕਾ ਚੱਲਣ ਦਾ ਹੀ। ਤੇ ਬਾਕੀ ਦੇਖਦੇ ਹਾਂ ਆ ਪਿਆ ਇਹਦਾ